ਕਮਲਾ ਇੰਨੇ ਦਿਨ ਹੋ ਗਏ ਕਣਕ ਧੋਤੀ ਨੂੰ ਹਲੇ ਤੱਕ ਸੁੱਕੂ ਹੀ ਨਹੀਂ ਹੈਗੀ ਨਾਲ ਧੁੱਪ ਲੱਗਦੀ ਆ ਮੈਂ ਕੀ ਕਰਾਂ ਹੈਗੀ ਤੇ ਹੈਗੀ ਇੱਕ ਕਮਲੀ ਮੈਂ ਇਹਨੂੰ ਧੁੱਪੇ ਕਰਦੀ ਆ ਪਛਾਵੇਂ ਕਰਦੀ ਆ ਕਿ ਕਣਕ ਨੂੰ ਮੱਚ ਜੂਗੀ ਕਣਕ ਉਹ ਕਮਲੀ ਨੇ ਤਾਂ ਘਰ ਦਾ ਨਾਸ ਮਾਰ ਰੱਖਿਆ ਸਾਰੇ ਕੰਮ ਬਗਿਆੜਨ ਤੇ ਆ ਕਰਨ ਤਾਂ ਕੋਈ ਹੈ ਹੀ ਨਹੀਂ ਚਲ ਇਹਨੂੰ ਛੱਡ ਮੈਨੂੰ ਕੋਈ ਦਾਲ ਪਾਣੀ ਫੜਾਵੇਂ ਸਬਜ਼ੀ ਸੁਬਜ਼ੀ ਚੀਰਾਂ ਕੋਈ ਲੈ ਟਮਾਟਰ ਕੱਟ ਦੇ ਨੂੰ ਲਿਆ ਕੇ अंदर बैठी जची होगी खबर जगह बह जी जम के मुड़ के उठ दी ले चल मैं बोल मार दी नी पाली नी पाली सुन भी ले कर किसी दी अंदर ही बड़ी बैठी होगी की करी जांदी सी अंदर बेबे आ तुहानू पता नहीं हैगा कणक मच जू ढिड मच जू फिर अपना नी किधरे नी मचदा ढिड तेरा ढिड मच जू खलाण कर रखियागा धुप्पे पाती कणक पता ढिड तुत्ता हो जूगा मेरा मैं मरी जाऊंगा हो जू नाले तेरा और अंदर की करती सी इतना टाइम हो गया बेबे तैनू गल दसा मैनू तां बड़ी ठंड लगी होगी मैं भी तां अंदर ही सी अंदर किथे लुके बैठी सी तू मैं घर जाई जो पई थी बेबे बड़ी ठंड लगी होंगी है मैं तो पता नहीं क्यों नल मैं पखा ला रखा थी फिर भी ठंड लगी होंगी है ओही रही ना कामली दी कामली ये इत्थे तो पारी है तो इत्थे मंजा डा के इत्थे पई नहीं सकदी हैगी ठंड च पईयां उत्थे पखा ला रखा उत्तों दी अके कुछ फिर ठंड नहीं लगदी ते पई सिर वे कुर्सी डा के बैठ नहीं मंजा डाला धुप्पे मेरी गल सुन कमल क्यों इहदे ना कामली नाल मत्था मारिया तू तेरे बापू होरी डिक्की आंदे होणा पता खेत जाना रोटी ले मेरा मटर कट दे नाले धुप्पे बैठ जा किते नहीं जाना तू आ मटर कट दे नाले तां तैनू बुखार हो रिया होणा मटर कट दे नाले धुप्पे मंजा डा के बैठ जा ਚੰਗਾ ਹੈ ਤੇ ਠੰਡ ਨਹੀਂ ਲੱਗਣੀ ਲੈ ਫਿਰ ਉਹ ਰੋਟੀ ਪਾਰਟੀ ਸੋਚ ਟਿਫਨ ਚ ਚੱਕ ਆਪੇ ਸਾਰੇ ਕੱਢ ਲੈਣੇ ਨੇ ਇਹ ਤੇ ਹੋਰ ਕੀ ਨਾ ਸਾਰੇ ਨੂੰ ਹੈਗੇ ਕਿੰਨੇ ਕਿੰਨੇ ਚਾਰ ਕ ਟਮਾਟਰ ਨੇ ਠੀਕ ਧੁੱਪੇ ਡਾਲਾ ਮੰਜਾ ਦੇਖੇ ਤੂੰ ਧੁੱਪ ਚ ਕਰਕੇ ਬੋਲ ਧੁੱਪ ਚ ਕਰਕੇ ਬੈਠ ਕੇ ਦੇ ਅੱਜ ਤਾਂ ਸ਼ਾਮ ਹੈ ਤੇ ਧੁੱਪੇ ਨਾ ਕਰ ਲਾ ਸਾਰੇ ਧੁੱਪੇ ਕਰ ਦੇਖਦੀ ਆ ਠੰਡ ਲੱਗਣ ਫੜਦੀ ਆ ਭੈਣਾ ਇੱਥੇ ਬੈਠੀ ਆ ਸੂਰਜ ਦੇ ਜਮੀ ਸਾਹਮਣੇ दाल बना के खाए होंगे कच्चे थोड़ी खाए होंगे इन्नी भी कमली नहीं एवं सारा दिन कमली कमली करी जाते इन्नी सियाणी है मैं इन्ने में मटर कटते लद्दी उतले गिने भी नहीं आते चल होर कट दी होर पर फड़ा आने यहाँ नहीं पता कमली का मैं टमाटर का फड़ा आई नहीं पता डोल दे तेन पता तो है तेरा बापू टप्पी जाऊगा भी आने आने वाले तक जिथे कह के गई बैठी रही
ਸਿਆਣੀ ਆ ਉਹੀ ਕਹੀ ਜਨੇ ਸਿਆਣੀ ਆ ਬੇਬੇ ਉਹ ਚੱਲ ਛੱਡ ਕਮਲ ਆਪਾਂ ਤਾਂ ਪਾਥੀਆਂ ਦਾ ਦੇਖਦੇ ਨੂੰ ਕੱਪੜੇ ਫੜਾ ਦੇ ਕੱਪੜੇ ਧੋ ਦੂਗੀ ਹਾਂ ਕੱਪੜੇ ਧੋਣ ਵਾਲੇ ਪੈਣੇ ਨਾਲੇ ਧੁੱਪੇ ਬੈਠ ਕੇ ਨਾ ਧੋਈ ਹੁਣ ਹਾਂ ਤੇ ਛਾਂ ਚ ਬੈ ਕੇ ਧੋਣੀ ਕੱਪੜੇ ਕੱਪੜੇ ਫੜਾ ਦੇ ਨੂੰ ਜਿਹੜਾ ਤੂੰ ਨਾਲ ਧੋਣੀ ਮਸ਼ੀਨ ਚ ਧੋਲੀ ਕੱਪੜੇ ਨਾਲ ਪੈਣੇ ਠੀਕ ਆ ਹੁਣ ਕੱਪੜੇ ਲਵਾ ਲਿਆ ਕੇ सर्फ नाल धोने ਬੇਣੇ ਸਰਫ ਨਾਲ ਧੋ ਲਈ ਕੱਪੜੇ ਬੀਬੀ ਨੂੰ ਧੋ ਆ ਕੋਈ ਚੱਲ ਬੇਬੇ ਤੂੰ ਆਰਾਮ ਕਰ ਲੈ ਮੈਂ ਜਾ ਆ ਨਹੀਂ ਕੋਈ ਨਾ ਤੂੰ ਜਾ ਆ ਅੱਜ ਤਾਂ ਨਾ ਮੈਂ ਵੀ ਫੁੱਡਿਆ ਮੂੰਹ ਫਰਮਾ ਲਿਆ ਮਸ਼ੀਨ ਚ ਕੱਪੜੇ ਧੋ ਬੇਬੇ ਵੀ ਕਹਿੰਦੀ ਨਾ ਚਾਚੀ ਚੁੱਜੀ ਨਹੀਂ ਮੈਂ ਸਿਆਣੀ ਹੋ ਮੈਂ ਤੇ ਬਾਹਲੀ ਸਿਆਣੀ ਬਣ ਗਈ ਦੇਖੀ ਪਹਿਲਾਂ ਜਿਵੇਂ ਕਮਲ ਪਾਣੀ ਪਾਉਣੀ ਹੁੰਦੀ ਆ ਹਨਾ ਹਾਏ ਤਾਂ ਪਾਣੀ ਨਿਕਲੀ ਜਾਂਦਾ ਖੜਦਾ ਕੋਈ ਨਹੀਂ ਚਲ ਪਾਣੀ ਤਾਂ ਪੈ ਗਿਆ ਮੈਂ ਤੇ ਕੱਪੜੇ ਪਾਵਾਂ ਹਾਂ ਇਹ ਕਰ ਦਿੰਦੀ ਆ ਨਾ ਕਮਲ ਨੇ ਪਹਿਲਾਂ ਤੇ ਜੀ ਕੱਪੜੇ ਪਾਉਂਦੀ ਹੁੰਦੀ ਆ ਫਿਰ ਮੈਂ ਸੁੱਚ ਲਾ ਦਾਂ कुछ नी है मशीन तो करूगी खड़का तो हूं क्यों खड़के करूगी पहले तो चुप करी खड़ी थी लखन भी नहीं है कुछ नहीं होंगे इधरा कपड़े धो रहे कपड़े इधर ही चलूंगी नॉर्मल है ना तू इन ज्यादा करेगी ज्यादा करूगा ज्यादा करूगा है ना इतने रहूगा फिर जे तू घट करना तू इतने कर ला और घट हो ठीक है हां डर मां कपड़े कड के फिर सुकाने आने पा ली फिर इन घुमा ली ठीक है आ गया ना सिख गई ना भाभी चल ठीक है चल चला पूरा पिंड सिर ते चक्या भाभी ने ਪੂਤ ਆ ਗਿਆ ਪੂਤ ਆ ਗਿਆ ਹੈ ਚੱਲ ਸਿੱਖ ਕੀ ਪਤੀ ਲੱਗ ਜੂ ਵੀ ਕਿੰਨਾ ਸਿੱਖ ਚੱਲ ਨੂੰ ਚਲਾਉਗੀ ਤਾਂ ਹੁਣੇ ਲੈ ਆ ਜੂ ਤੇਰਾ ਬਾਪੂ ਇਹ ਬਾਪੂ ਨੂੰ ਕੀ ਆ ਗਿਆ ਤੇ ਪਈ ਨਾ ਕਿਤੇ ਨਾ ਹਾਲ ਚਾਲ ਪੁੱਛ ਲਈ ਵਿਚਾਰੇ ਦਾ ਨਿਵੇੜਿਆ ਹੁਣ ਕੰਮ ਉਹ ਕੰਮ ਦਾ ਨਿਵੇੜਿਆ ਮਾੜਾ ਮੋਟਾ ਖੇਤ ਕੜੀ ਵੀ ਗੇੜਾ ਮਾਰਿਆ ਕਰੋ
ਸਿਆਣੀ ਹੋ ਗਈ ਪਹਿਲਾਂ ਦੇਖਣ ਵਾਲਾ ਸੀ ਉਹਦਾ ਨਾਲ ਸਿਆਣੀ ਹੋ ਗਈ ਉਹ ਕੋਈ ਗੱਲ ਨਹੀਂ ਉਹਨੂੰ ਚਲਾਉਣੇ ਨਹੀਂ ਸੀ ਆਂਦੀ ਯਾਰ ਬਾਪੂ ਉਹ ਡਰ ਗਈ ਮੈਂ ਵਿੱਕੀ ਨਾਲੋਂ ਬਥੇਰਾ ਕਹਿਣਾ ਉਹ ਤੁਸੀਂ ਤਾਂ ਅੱਧਾ ਕਹਿ ਕਹਿ ਕੇ ਉਹ ਆਪ ਕਮਲੀ ਘਰ ਰੱਖਿਆ ਗਾ ਹੈ ਉਹ ਚਲ ਐਂ ਕਰਦਾ ਅੱਜ ਚੰਗਾ ਕੰਮ ਕਰਨ ਲੱਗ ਰਹੀ ਹੈ ਵਧੀਆ ਮੈਂ ਵੀ ਆਪਦਾ ਚਿੱਟਾ ਕੁੜਤਾ ਪਜਾਮਾ ਦੇ ਕੇ ਆਉਣਾ ਗਲਾ ਧੋ ਦੂੰਗੀ ਉਹ ਇਹ ਆ ਕੋਈ ਨਾ ਹਾਂ ਖੇਰ ਤੂੰ ਜਾ ਦੇ ਉਹ ਬਸ ਕਰ ਐਂ ਨਾ ਬੋਲੀ ਯਾਰ ਮੈਂ ਧੋ ਦੂੰਗੀ ਐਂ ਬੋਲਦੀ ਰਹਿਣੀ ਆ ਤੂੰ ਧੋ ਦੂੰਗੀ ਆਪ ਹੀ ਹੁਣ ਲੱਗੀ ਤਾਂ ਹੋਈ ਆ ਚੁਗਲੀਆਂ ਕਰਨ ਨੂੰ ਹੈਗੀ ਕਦੇ ਮਹੱਲੇ ਦੀ ਕੋਈ ਵੀ ਕਰਦੇ ਚੁਗਲੀਆਂ ਕਰਨ ਦਾ ਵੀ ਜਿਗਰਾ ਕਿਸੇ ਕੋਲ ਚਾਹੀਦਾ ਚੱਲ ਠੀਕ ਹੈ ਇਹਨੂੰ ਵੀ ਜਿਗਰੇ ਵਾਲੀ ਕਰ ਸਕਦੇ ਆ ਮੈਨੂੰ ਨੀ ਲੋੜ ਕਿਸੇ ਦੇ ਪਾਪ ਧੋਣ ਦੀ ਇਹਨੇ ਵੀ ਤੇਰਾ ਕੋਰਾ ਲਿਆ ਹੋਇਆ ਬੇਬੇ ਉਹ ਸਾਡੀ ਵੱਡੀ ਭਾਬੀ ਠੀਕ ਹੈ ਵਿਚਾਰੀ ਕੰਮ ਕੁੰਮ ਤਾਂ ਕਰ ਲੈਂਦੀ ਹੈ ਕਰਾ ਦੇ ਕਰਨ ਵਾਲੋ ਦੇ ਸਿੱਧੇ ਕੰਮ ਕਰ ਰਿਹਾ ਹੁਣ ਮਸ਼ੀਨ ਗੇਮ ਸਿਖਾਈ ਆ ਮੈਂ ਹੀ ਸਿਖਾਈ ਆ ਕੋਈ ਨਾ ਲਾ ਦੂੰਗੀ ਲੱਲੜ ਦੇਖ ਲੂੰਗੀ ਕਿੰਨੇ ਕੁ ਦਿਨ ਉਹਦੇ ਦਿਮਾਗ 'ਚ ਵੜੂਗੀ ਇੱਕ ਕੱਪੜੋ ਧੋ ਦਿੱਤੀਏ ਕੱਪੜੇ ਇਹਨੂੰ ਵੀ ਧੋ ਦੀ ਹੁਣ ਵਧੀਆ ਵਧੀਆ ਜਿਵੇਂ ਇਹ ਧੋ ਰਹੀ ਹੈ ਕੱਪੜੇ ਚੰਗਾ ਐਂ ਧੋ ਦੇ ਚੰਗਾ ਹਾਂ ਮੈਂ ਹੁਣ ਮੱਕ ਜਾ ਅੱਜ ਤੇ ਜਿਕਰੀ ਜਾਂਦਾ ਮੈਂ ਸਾਰੇ ਪਿੰਡ ਦੇ ਕੱਪੜੇ ਧੋਦਾ ਕਾਲਾ ਜੀ ਲੱਗੇ ਦੇ ਕੱਪੜੇ ਧੋਣ ਦੇ ਅੱਗੇ ਸਾਰਾ ਦਿਨ ਖਾਣਾ ਧੋਈ ਜਾਂਦੀ ਸੀ ਵਿੱਕੀ ਨੇ ਮੈਨੂੰ ਸਿਖਾਤਾ ਧੋਤਾ ਗਿਆ ਕੱਪੜੇ ਕੁੜਤਾ ਕੱਪੜੇ ਧੋਈ ਦੇ ਕਮਲੀ ਪੱਲੇ ਪਈ ਆ ਸਾਡੇ ਨਾਲੇ ਤਾਂ ਕਹਿੰਦੇ
ਕਿਉਂ ਕਿਹਾ ਸੀ ਇਹਨੂੰ ਮਸ਼ੀਨ ਚਲਾਉਣ ਨੂੰ ਕਿਹੜੇ ਨੇ ਕਿਹਾ ਸੀ ਆਈ ਹਾਂ ਲੈ ਕੇ ਗਿਆ ਸੀ ਮੈਂ ਕੀ ਸਮਝਾਇਆ ਮੈਂ ਇਹ ਹੀ ਕਰਦਾ ਜਿਹੜਾ ਪੁੱਠੇ ਕੰਮ ਕਰਦਾ ਹੁਣ ਸੁਣਨੀ ਬੁੜੇ ਦੀਆਂ ਗਾਲਾਂ ਉਹ ਬੇਬੇ ਮੈਂ ਤੈਨੂੰ ਸੁਣਾਈ ਸੀ ਮਸ਼ੀਨ ਮੈਨੂੰ ਕੀ ਪਤਾ ਸੀ ਇਹਨੇ ਇਹ ਰੰਗ ਚਾਹ ਦੇਣਾ ਮੈਂ ਤੈਨੂੰ ਮਸ਼ੀਨ ਨੇ ਕੀਤਾ ਸਾਰਾ ਕੁਝ ਮੈਂ ਨਹੀਂ ਕੀਤਾ ਹੋ ਗਿਆ ਜਾਦੂ ਹੋ ਗਿਆ ਜਾਦੂ ਜਾਦੂ ਬਾਹਰ ਨਿਕਲ ਜਾ ਕੇ ਚਲਾ ਚਲੀਏ ਬਾਹਰ ਆ ਜਾ ਆ ਜਾ ਚਾਹ ਬਾਹਰ ਬੋਲ ਅਰੇ ਯਾਰ ਕੀ ਆ ਭਾਬੀ ਵੀ ਨਾ ਬੰਦ ਕਰ ਯਾਰ ਇਹਨੂੰ मेरे घरे देने तेन क्या सीतू का कहना सुधर क्या देख ला तेरी कमली चल बापू तेनू कहने कपड़े कपड़े डाई करा के देने ही तेरी नूह ने डाई करके देते खुश हो यार बापू तू बापू रंग भाग लगे ने टेंशन ना ले ओ मिलदा है नी समझ लगदी नू की कहां ना देख ले तेरी कमली दी मत्ता ओ जे तू चज दी होवे कानो इनू कहां ओ भाई तेरा नहीं कुछ बन सकदा जा तू उधर काम कर कर ला मारेंगे ते ना मत्ता नमस्कार जी सुनो अज दी वीडियो सुनील कुमार गगनदीप कौर जखू गगनदीप सरां सतीश कुमार मनजीत सिद्धू अवतार सिंह धालीवाल जी नूमल टीवी राज सिंह सुरिंदर पाली की करी जानी है एक तो कुर्ता पजामा खराब करता हूं एक रह गया बेबे नोजी परमजीत कौर जी अमृतपाल सिंह लखविंदर बराड़ अमन कौर हरवंस सिंह अमन ढिलो कलवीर कौर मनकरन बजवा जट कब्बा नवी गरियाल मैं छेती छेती बोलते जी एक कमली का कोई त्यौहार नहीं की कर दे जी धन्यवाद मेहरबानी ਤੇ ਹੋਰ ਮੈਂ ਤਾਂ ਆਪੇ ਹੀ ਤਾਂ ਹੀ ਨੋਕ ਪਾਉਂਦਾ ਬੇਬੇ ਉਹ ਤਾਂ ਆ ਗਈ ਮਸ਼ੀਨ ਜੋ ਉਹ ਬੇਬੇ ਉਹ ਤਾਂ ਗੂੰ ਗੂੰ ਕਰੀ